आत्मा चैनल देख रहे सभी दर्शकों का मैं कपिल कत्याल हार्दिक स्वागत करता हूं। आज लुधियाना के सिविल लाइन में कुंदन विद्या मंदिर में 81 फाउंडेशन डे जो बड़ी धूमधाम से मनाया जा रहा है। तो इस फाउंडेशन के मौके पर यहाँ के जो स्कूल के बच्चे हैं तो उनकी तरफ से एक थीम है जो हम है बेमिसाल, जिसमें पूरे भारत का जो कल्चर इन बच्चों की तरफ से जो दिखाया जा रहा है। तो आइए हम उसकी जो तस्वीरें आपको दिखा रहे हैं। तो बच्चे हर तरह का जो कल्चर है जो अब हमारे भारत का वो कल्चर आपको दिखा रहे हैं। तो आइए इन बच्चों से भी हम बातचीत करेंगे कि वो इस कल्चर में जो हम है बेमिसाल में वो क्या कहना चाहेंगे। बेटे क्या नाम है आपका? Good evening everyone. We Kundanites are here to proudly represent our rich culture through this tableau representing ancient India, the golden period. I would like to take you to Indus Valley civilization. Even when there were less privileges and techniques, Indians were capable enough to make pakka houses. Houses of Indus Valley civilization were made up of bricks and they had a proper drainage system. This is Ashoka pillar located at Sarnath. It is carved out of stones. Our national emblem, the lion capital, has been taken from its crown. So, would you like to time travel with me and go to the past to meet some great ancient Indian personalities? Let's go and let them introduce to you themselves. प्रणाम अतिथिगण, मेरा नाम चाणक्य है। मैंने अर्थशास्त्र लिखी है और पहले मौर्य राजा चंद्रगुप्त मौर्य को उसकी शक्ति उदय में सहायता की। धन्यवाद। तो सर, जिस तरीके देखा स्कूल है शिक्षा को लेकर जो हेल्थ को लेकर पंजाब सरकार काफ़ी गंभीर है, तो लगता है जिस तरीके से प्राइवेट स्कूल भी अपना योगदान डाले, तो किस तरह का आगे इंफ्रास्ट्रक्चर आप मुहैया कराएंगे जो पंजाब को? देखो, समाज ਨੂੰ ਬਣਾਉਣ ਲਈ, ਦੇਸ਼ ਨੂੰ ਬਣਾਉਣ ਲਈ, ਪੰਜਾਬ ਨੂੰ ਮੁੜ ਪੈਰਾਂ 'ਤੇ ਖੜਾ ਕਰਨ ਲਈ ਸਕੂਲ ਜਿਹੜੇ ਨੇ ਸਾਡੇ ਸਿੱਖਿਆ ਦੇ ਮੰਦਿਰ ਨੇ ਜਿਹੜੇ, ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਔਰ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਉਤਸ਼ਾਹਿਤ ਕਰ ਰਹੀ ਹੈ ਇਹਨਾਂ ਸਕੂਲ ਨੂੰ ਸੇਵਾ ਕਰਨ ਦੇ ਲਈ, ਸਾਡੇ ਜਿਹੜੇ ਜਿੱਥੇ ਇਲਾਜ ਦਿੱਤਾ ਜਾਂਦਾ ਹੈ ਤੇ ਮੈਡੀਕਲ ਜਿਹੜਾ ਫੈਸਿਲਿਟੀ ਦੇਣ ਦੀ ਗੱਲ ਹੈ ਉਹਨਾਂ ਨੂੰ ਉਤਸ਼ਾਹਿਤ ਕਰ ਰਹੀ ਹੈ। ਸੋ ਇਹ ਬੜੀ ਵੱਡੀ ਗੱਲ ਹੈ ਔਰ ਬੜੀ ਵੱਡੀ ਜ਼ਿੰਮੇਵਾਰੀ ਵੀ ਹੈ, ਭਾਵੇਂ ਉਹ ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਸਕੂਲ ਹੋਣ, ਸਰਕਾਰੀ ਹਸਪਤਾਲ ਹੋਣ ਜਾਂ ਪ੍ਰਾਈਵੇਟ ਹਸਪਤਾਲ ਹੋਣ। ਇਹ ਦੋ ਪ੍ਰਾਇਰਟੀ ਏਰੀਆਜ਼ ਨੇ। ਸੋ ਇਸ ਕਰਕੇ ਅਸੀਂ ਤਾਂ ਆਪਦਾ ਭਾਗਾਂ ਵਾਲੇ ਸਮਝਦੇ ਹਾਂ ਕਿ ਅਸੀਂ ਪੰਜਾਬ ਨੂੰ ਬਣਾਉਣ ਵਾਲਿਆਂ ਦੇ ਚਰਨਾਂ 'ਚ ਆਏ ਹਾਂ। ਬੜਾ ਚੰਗਾ ਲੱਗਿਆ। ਰੋਲ ਮਾਡਲ ਹੈ ਦਿੱਲੀ ਦਾ ਸਕੂਲ, ਔਰ ਖਾਸ ਕਰਕੇ ਜਿਹੜਾ ਬਿਜ਼ਨਸ ਇੰਟਰਪ੍ਰੀਨਰ ਪੈਦਾ ਕੀਤੇ ਜਾ ਰਹੇ ਨੇ, ਜਿੱਦਾਂ ਮਨੀਸ਼ ਸਿਸੋਦੀਆ ਨੇ ਕਾਫੀ, ਜਿਸ ਤਰ੍ਹਾਂ ਬੜੇ ਵੱਡੀ ਕੰਪਨੀਆਂ ਬੱਚਿਆਂ ਨੂੰ ਕਹਿੰਦੇ ਸਪਾਂਸਰ ਕਰ ਰਹੀਆਂ ਨੇ, ਇਸ ਤਰ੍ਹਾਂ ਪੰਜਾਬ 'ਚ ਵੀ ਆਉਣ ਵਾਲੇ ਸਮੇਂ 'ਚ ਤਾਂ ਦੇਖਣ ਨੂੰ ਮਿਲੇਗਾ ਜੀ। ਲੁਧਿਆਣੇ ਨਾਲੋਂ ਵੱਡੇ ਇੰਟਰਪ੍ਰੀਨਰ ਕਿੱਥੇ ਬਣਨਗੇ ਜੀ। ਸੋ ਇਹ ਤਾਂ ਅਸੀਂ ਇੱਕ ਵਧੀਆ ਮਾਡਲ ਇੱਥੇ ਦਿੱਲੀ 'ਚ ਜਿਵੇਂ ਸਕਸੈਸਫੁਲ ਹੋਇਆ ਸਾਡਾ ਸਿਹਤ ਔਰ ਸਿੱਖਿਆ ਦਾ ਮਾਡਲ, ਉਹ ਲੁਧਿਆਣੇ 'ਚ ਇਹਨੂੰ ਹੋਰ ਨਿਖਾਰ ਕੇ ਕੱਢਾਂਗੇ ਇੱਥੋਂ। ਸਰ ਅੱਜ ਜਿਹੜੇ ਪੀਯੂ ਦੇ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਦਾ ਰਾਸ਼ਟਰਪਤੀ ਆਪਣਾ ਕਹਿੰਦੇ ਗਵਰਨਰ ਸਾਹਿਬ ਨੇ ਜਿਹੜਾ ਕਰਤਾ ਜੀ, ਉਹਨਾਂ ਦਾ ਕਹਿੰਦੇ ਰੱਦ ਕਰ ਦਿੱਤਾ। ਇਹਦੇ ਬਾਰੇ ਨਾ ਤਾਂ ਮੇਰੀ ਆਨਰੇਬਲ ਗਵਰਨਰ ਸਾਹਿਬ ਨਾਲ ਗੱਲ ਹੋਈ ਹੈ ਤੇ ਨਾ ਹੀ ਹੱਲੇ ਮੁੱਖ ਮੰਤਰੀ ਸਾਹਿਬ ਨਾਲ ਤੇ ਨਾ ਹੀ ਵੀਸੀ ਸਾਹਿਬ ਨਾਲ। ਜਦੋਂ ਗੱਲ ਹੋਏਗੀ ਫਿਰ ਕਮੈਂਟ ਕਰਾਂਗੇ। ਮੁੱਖ ਮੰਤਰੀ ਕੋਲ ਅਧਿਕਾਰ ਹੀ ਨਹੀਂ ਕਿ ਇੱਕੋ ਬੰਦੇ ਦੀ ਨਿਯੁਕਤੀ ਕਰ ਦਿੱਤੀ, ਪੈਨਲ ਹੀ ਭੇਜਿਆ ਗਿਆ ਜੀ। ਇਹਦੇ ਵਿੱਚ ਹੈ ਚੇ ਵੰਡਰ ਸਾਹਿਬ ਦਾ ਸੀ ਡਾਟਾ ਫਰੀਦ ਯੂਨੀਵਰਸਿਟੀ ਦਾ ਜੀ। ਸਰ ਲੱਗਦਾ ਨਹੀਂ ਕਿ ਬੀਜੇਪੀ ਅਪਡੇਟ ਕਰਨ ਦੀ ਕੋਸ਼ਿਸ਼ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਹਿੰਦੇ ਚੱਲ ਰਿਹਾ ਜੀ, ਉਹੀ ਚੀਜ਼। ਦੇਖੋ ਜਿਹੜਾ ਗਵਰਨਰ ਹੁੰਦਾ ਉਹ ਬੜਾ ਸਨਮਾਨਯੋਗ ਅਹੁਦਾ ਹੁੰਦਾ, ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ। ਸੋ ਮੈਂ ਉਹਦੇ ਬਾਰੇ ਬਿਨਾਂ ਜਾਣਕਾਰੀ ਲਿਆ ਕਮੈਂਟ ਨਹੀਂ ਕਰਨਾ ਚਾਹੁੰਦਾ। ਥੈਂਕ ਯੂ ਸਰ। ਥੈਂਕ ਯੂ। ਅੱਜ KVM ਦੇ ਪ੍ਰਾਂਗਣ ਦੇ ਵਿੱਚ ਅੱਜ ਸਕੂਲ ਵੱਲੋਂ ਫਾਊਂਡੇਸ਼ਨ ਡੇ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ 'ਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਦੇ ਆਏ ਨੇ ਉਚੇਚੇ ਤੌਰ 'ਤੇ। ਮੈਂ ਉਹਨਾਂ ਦਾ ਇੱਥੇ ਆਪਣੇ ਹਲਕੇ ਚਾਣ ਦੇ ਉਹਨਾਂ ਨੂੰ GM ਵੀ ਆਖਦਾ। ਔਰ ਮੈਂ ਸਕੂਲ ਦੇ ਜਿਹੜੇ ਨੰਨੇ ਬੱਚੇ ਨੇ ਜਿਨ੍ਹਾਂ ਨੇ ਬਹੁਤ ਵਧੀਆ ਸਿਸਟਮ ਅੱਜ ਬਣਾਇਆ, ਇਹਨਾਂ ਨੂੰ ਵੀ ਮੁਬਾਰਕਬਾਦ ਔਰ ਖਾਸ ਤੌਰ 'ਤੇ ਮੈਨੇਜਮੈਂਟ ਨੂੰ ਵਧਾਈ ਦਿੰਦਾ ਕਿ ਆਉਣ ਵਾਲੇ ਟਾਈਮ 'ਚ ਆਸ ਕਰਦਾ ਕਿ ਸਕੂਲ ਤਰੱਕੀਆਂ ਔਰ ਬੁਲੰਦੀਆਂ ਨੂੰ ਜਾਵੇ। ਜੋ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਆ, ਬਹੁਤ ਵਧੀਆ ਉਪਰਾਲਾ ਹੈ। ਅੱਜ ਲੋੜ ਹੈ ਸਾਨੂੰ ਸਿੱਖਿਆ ਦੀ ਔਰ ਲੋੜ ਹੈ ਕੰਪਿਊਟਰ ਯੁੱਗ ਹੈ, ਕਿਉਂਕਿ ਸਾਨੂੰ ਲੋੜ ਹੈ ਜਾਣ ਵਾਲੇ ਟਾਈਮ ਦੇ ਵਿੱਚ ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਅੱਛੀ ਐਜੂਕੇਸ਼ਨ ਮਿਲੇਗੀ, ਪੰਜਾਬ ਦਾ ਨਾਮ ਰੋਸ਼ਨ ਹੋਏਗਾ। ਇਸ ਕਰਕੇ ਮੈਨੂੰ ਬਹੁਤ ਮੁਬਾਰਕਬਾਦ ਦਿੰਦਾ। ਅੱਜ KVM ਸਕੂਲ ਵਿਖੇ ਸਾਡੇ ਮਾਣਯੋਗ ਸਪੀਕਰ ਸਾਹਿਬ ਉਸ ਫੰਕਸ਼ਨ ਦੇ ਵਿੱਚ ਸ਼ਾਮਲ ਹੋਣ ਆਏ। ਉਹਨਾਂ ਦੇ ਨਾਲ ਆ ਕੇ ਮਨ ਨੂੰ ਬਹੁਤ ਪ੍ਰਸੰਨਤਾ ਹੋਈ ਹੈ, ਕਿਉਂਕਿ ਪ੍ਰਬੰਧਕਾਂ ਦਾ ਜੋ ਪ੍ਰਬੰਧ ਹੈ ਬਹੁਤ ਵਧੀਆ। ਜਿਹੜੀ ਉਹਨਾਂ ਨੂੰ ਪਰੇਡ ਜਿਹੜੇ ਬੱਚੇ ਤੇ ਬੱਚਿਆਂ ਨੇ ਪੇਸ਼ ਕਰੀ ਹੈ ਉਹ ਲਾਜਵਾਬ ਹੈ, ਬੜਾ ਵਧੀਆ
ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਮੈਂ ਪ੍ਰਬੰਧਕੀ ਕਮੇਟੀ ਨੂੰ, ਸਾਰੇ ਸਕੂਲ ਨੂੰ, ਜਿੰਨੇ ਅੱਜ ਬੱਚੇ ਅੱਜ ਪਾਰਟਿਸਿਪੇਟ ਕਰ ਰਹੇ ਫੰਕਸ਼ਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਕੂਲ ਬੁਲੰਦੀਆਂ 'ਤੇ ਜਾਵੇ। ਜਾਂ ਸਾਡੇ ਦੇਸ਼ ਦਾ ਜੋ ਅਸੀਂ ਪੰਜਾਬ ਦੇ ਵਿੱਚ ਵਿਜ਼ਨ ਲੈ ਕੇ ਚੱਲੇ ਹਾਂ ਹੈਲਥ ਤੇ ਐਜੂਕੇਸ਼ਨ ਦਾ, ਉਹਦੇ ਵਿੱਚ ਵੀ ਇਹ ਸਰਕਾਰ ਦਾ ਪਾਰਟ ਬਣ ਕੇ ਵਧੀਆ ਰੋਲ ਅਦਾ ਕਰਨ। बहुत बहुत धन्यवाद। राजेश जस्याल है, मैं इस स्कूल का मैनेजर हूं और चंडीगढ़ वाले स्कूल का डायरेक्टर हूं। मैं यही कहना चाहता हूं कि केवीएम ने लुधियाना के अंदर एक बहुत ज़बरदस्त नाम कमाया है। ये 80 साल से भी ज़्यादा पुराना स्कूल है। हमारे फ्रीडम फाइटर कुंदन लाल जी ने इस स्कूल की स्थापना की थी। उन्होंने जब से ये स्कूल बनाया, ये स्कूल तरक्कियां और बुलंदियों के ऊपर चढ़ता जा रहा है। आज आप देख रहे हैं कि इस स्कूल के अंदर 5,500 से ज़्यादा बच्चे हैं और हमारे एलुमिनस जो यहाँ के पढ़ के लिख के गए हुए हैं वो पूरी तरह से दुनिया में जगह जगह पे अपना नाम कमाया है। आज हमारे चीफ गेस्ट जो हरजोत सिंह बैंस आने वाले थे, नहीं आ पाए किसी वजह से, वो इसी स्कूल के पढ़े हुए हैं। हमें बहुत गर्व है हमारे बच्चों पे और हमें बहुत उम्मीद है कि ये बच्चे बड़े होकर इस देश का नाम ऊंचा करेंगे और इस देश को और भी ज़्यादा बुलंदियों पर लेके जाएंगे। हमारी शुभकामनाएं सभी टीचर्स के साथ, सभी बच्चों के साथ और सभी लुधियाना के निवासियों के साथ है। थैंक यू वेरी मच।